दिल्ली जान की आप गल करते हैं ना कि इन्होंने बुलाया है गलबात करनी है ते गलबात करने वास्ते गुरु तेग बहादुर जी भी गए वार्तालाप की होती है कोई औरंगजेब बेवकूफ नहीं बराबर बह गए बंदे उन्हें गल शुरू की थी बाबा जी तुसी हिंदू नहीं तुसी तिलक नहीं लाया तुसी जंजू नहीं पाया तुसी हिंदुओं की रक्षा वास्ते क्यों आए गुरु साहब कहते मैं किसी की रक्षा वास्ते नहीं आया जबर ते जुल्म तू कर रहा प्यार ना भावा तू सारे मुसलमान बना लिया मैनु कोई इतराज नहीं औरंगजेब ने कहा जी मैं इस करके सबने मुसलमान बनाना चाहना कि धर्म पिछे लोग लड़ते हैं इतने एक ही धर्म होना चाहिए गुरु साहब कह रहे कि नहीं यह गलत है जे अकाल पुरख ने यह गल मंजूर होंगी तो सब दिन शक्ल एक बनिया बना सकता जे अकाल पुरख ने गल मंजूर होंगी तो कायनात सारी एक ही होनी सी उन्हें एक गुलदस्ता बनाया है जिदे तरह तरह के फुल चंगे लगते हैं इस करके तू गलत है करते करते सवाल मुके क्योंकि जब राजा गद्दी ते बैठा हो ना तो हंकारिया हो फिर वह गल नहीं आती वह कहता जी गल है मैनू ही पता जो तुम नाम मुसलमान बने असि थोड़ा मैं शीस ला दिया गुरु साहब हस पे हम थोड़े वाल भी ऐसा ही है जायो खा दिल्ली करो गल इन्होंने देखो जवाब कह रहे टके सर मिल रहा यह मेरी गल नोट कर दो जी अच्छे गुरु साहब ने अपना शीस देना पाया उस तो बाद सिखी सज नहीं पड़ी हम अगर दूजी हिस्टरी सुना लगे उस तो बाद की होया की नहीं होया थो सारे पता ही है एडा वड्डा पंजाब सी तिब्बत तो लैके कश्मीर तक कश्मीर तो लैके कंधार तक कंधार तो लैके तिब्बत तक याद है याद है पता है कि नहीं पता भला दसो एडा वड्डा पंजाब सी इह किवें टुकड़े होए सुनो महाराजा रणजीत सिंह नूं हरी सिंह नलवा कहिंदा है कहिंदा महाराजा आ जिहड़ा गोदी च तूं ध्यान चंद डोगरा बिठाया ना यह तेरे सिख राज दे टुकड़े टुकड़े कर दूंगा इहनूं वध दे जनरल जोरावर सिंह ने चिट्ठी लिखी पतो ये राजा ध्यान चंद डोगे अज मार दे या कर दे एदा मुंडा तू पट च बिठाया है सबूजा जिदन तू ना रहा है तेरे जरनैल भी मारू सिखी भी खत्म कर होया उसका मैं गल होर याद करूंगा जद महाराज रणजीत सिंह के पुत्र का विआह सी सारी फौज चली गई उत्थे ते हरी सिंह नलवा जमराव के किले ते सी अफगाना ने हमला किया उन्हें चिट्ठी लिखी महाराज रणजीत सिंह ने भी हमला हो गया फौज भेजो और चिट्ठी ते अंचल डोगरे ने अपनी जेब च रख ली दूजी चिट्ठी लिखी वो भी जेब च रख ली चौथी चिट्ठी लिखी तो महाराज रणजीत सिंह को पहुंची उदों हरी सिंह नलवा मर चुके सी महाराजा रणजीत सिंह गुस्से जाके कहिंदा अज तू मैनू मार छड्या ते तुहानू मारिया पैरां च मैं कहा महाराजा रणजीत सिंह जे कोई हुंदा अगला ना सिर च मारदा ते डोगरे नूं मरता जांदा ते खतम तां होंदा बादशाह उस तो बाद पंजाब वंडिया गया गुरु साहब दे वेले गंगू ब्राह्मण बच्चियां नूं नीयत चिन्ह वाला जिहड़े साडे अपने बंदे दीवान सुचानंद यह लोग अज भी मौजूद ने पंजाब की धरती तो इलेक्शन लड़के पंजाब की धरती के मुकर मान के इतों एम पी बन के इतों मंत्री बन के मेरी बदनसीबी है कि मैं सियासतदाना के घरे पैदा हो मेरी बदनसीबी है मेरा सगा फुफ्फड़ निरंजन सिंह कारक पंजाब प्रदेश कांग्रेस का प्रधान हो
ਕਰਦਾ ਕਰਦਾ ਸੀ ਉਹਨੂੰ ਪ੍ਰਤਾਪ ਸਿੰਘ ਕਹਿ ਰਹੇ ਸੀ ਐਮ ਸੀ ਦੇ ਮੈਂ 5 ਸਾਲ ਦਾ ਸੀ ਮੈਂ ਉਸ ਘਰ ਚ ਰਹੇ ਤੇ ਦੇਖਿਆ ਕਿਸ ਕਿਸਮ ਦੇ ਨੇ ਲੀਡਰ ਕਿਸ ਕਿਸਮ ਦੇ ਸਿਆਸਤਦਾਨ ਚੱਪੇ ਚੱਪੇ ਤੇ ਝੂਠ ਚੱਪੇ ਚੱਪੇ ਤੇ ਬੇਈਮਾਨੀ ਮੈਂ ਆਪਣੇ ਘਰ ਦੀ ਗੱਲ ਸੁਣਾ ਰਿਹਾ ਆਪਣੇ ਫੁੱਫੜ ਦੀ ਗੱਲ ਸੁਣਾ ਰਿਹਾ ਤੇ ਮੈਂ ਆਪਣੇ ਪਿਤਾ ਜੀ ਨੂੰ ਆਖਿਆ ਮੈਂ ਕਿਹਾ ਮੈਂ ਇਸ ਘਰ ਚ ਨਹੀਂ ਪਿਤਾ ਜੀ ਕਹਿੰਦੇ ਕੀ ਗੱਲ ਹੈ ਮੈਂ ਕਿਹਾ ਜਿਸ ਘਰ ਦੇ ਵਿੱਚ 24 ਘੰਟੇ ਸਿਆਸਤਦਾਨ ਝੂਠ ਬੋਲਦੇ ਆ ਠੱਗੀਆਂ ਮਾਰਦੇ ਆ ਪਿੱਠ ਮੁੜੀ ਨੀ ਜਾਣਾ ਹੈ ਹਾਂਜੀ ਉਹ ਭਾਈ ਤੇਰਾ ਕੰਮ ਹੋ ਜੂ ਗੱਲ ਕੋਈ ਕਾਲਾ ਟੈਲੀਫੋਨ ਅੱਜ ਉਹ ਗਿਆ ਹੀ ਹੈ ਬੜਾ ਬੇਵਕੂਫ ਆਦਮੀ ਛੱਡ ਪਾਏ ਇਹੋ ਜਿਹੇ ਅਲਫਾਜ਼ ਤੁਹਾਡੇ ਲੋਕਾਂ ਵਾਸਤੇ ਲੋਕ ਕਹਿੰਦੇ ਰਹੇ ਮੈਂ ਉਹ ਘਰ ਚੜ੍ਹਦਾ ਮੈਂ ਪਾਸੇ ਹੋ ਗਿਆ ਮੈਂ ਸਿਆਸਤਦਾਨਾਂ ਦੇ ਵਿੱਚ ਆ ਵਿਨੋਦ ਸ਼ਰਮੇ ਦਾ ਪਿਓ ਪੰਡਿਤ ਗਦਾਮ ਲਾਲ ਸ਼ਰਮਾ ਸਾਡੇ ਗਰੇਚ ਪਿੰਡ ਦਾ ਜਵਾਈ ਮੇਰੇ ਪਿਤਾ ਜੀ ਨੇ ਕਿਹਾ ਨਿਭਾਉਣੀ ਹੈ ਰਿਸ਼ਤਾ ਬਹੁਤ ਡੂੰਘਾ ਮੈਂ 36 ਸਾਲ ਬੰਦੇ ਨਾਲ ਕੱਟੇ ਇੰਦਰਾ ਗਾਂਧੀ ਦੇ ਘਰੇ ਮੇਰੀ ਗੱਡੀ ਆਉਣ ਜਾਣ ਸੀ ਕਿਉਂਕਿ ਸੰਜੇ ਜੀ ਨਾਲ ਬਹੁਤ ਪਿਆਰ ਸੀ ਉਹ ਜਿਉਂਦਾ ਮਰ ਗਿਆ ਜੇ ਜਿਉਂਦਾ ਹੁੰਦਾ ਅੱਜ ਗੱਲ ਕੁਛ ਹੋਰ ਹੋਣੀ ਸੀ ਮੈਂ ਉਹਨੂੰ ਨੇੜੇ ਤੋਂ ਬਹੁਤ ਦੇਖਿਆ ਤੇ ਸੁਣਿਆ ਲੇਕਿਨ ਇਸਤੇਮਾਲ ਕਰਨਾ ਇਹ ਲੀਡਰਾਂ ਦੇ ਖੂਨ ਦੇ ਵਿੱਚ ਪਿਆ ਹੈ ਇਹਨੂੰ ਪੱਟ ਲਿਆ ਉਹਨੂੰ ਪੱਟ ਲਿਆ ਇਹਨੂੰ ਤੋੜਤਾ ਉਹਦੇ ਤੋਂ ਝੂਠ ਸਾਰਾ ਦਿਨ ਝੂਠ ਬੋਲਦੇ ਇਹ ਮੇਰੀ ਅੱਖੀ ਵੇਖੀ ਗੱਲ ਹੈ ਇਸ ਕਰਕੇ ਮੈਂ ਜ਼ਿੰਦਗੀ ਦੇ ਵਿੱਚ ਪੋਲਿਟਿਕਸ ਆਉਣਾ ਨਹੀਂ ਚਾਹੁੰਦਾ ਸੀ ਇੱਕ ਵਾਰੀ ਮੈਂ ਗਲਤੀ ਕੀਤੀ ਹੈ ਪਰ ਮੈਨੂੰ ਉਹਦਾ ਮਹਿਸੂਸ ਹੋਇਆ ਕਿ ਮੈਂ ਗੰਦਗੀ ਦੇ ਵਿੱਚ ਰਹਿ ਰਿਹਾ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਕਿੱਥੇ ਖੜੇ ਤੁਸੀਂ ਕੀ ਸਮਝਦੇ ਹੋ ਵੀ ਪੰਜਾਬ ਦੇ ਵਿੱਚ ਅੱਜ ਕਿਸਾਨਾਂ ਦੀ ਮਸਲਾ ਅੱਜ ਸ਼ੁਰੂ ਹੋਇਆ ਨਹੀਂ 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 75 ਸਾਲ ਪਹਿਲਾਂ ਮਾਸਟਰ ਤਾਰਾ ਸਿੰਘ ਦਾ ਨਾਮ ਸੁਣਿਆ ਬਜ਼ੁਰਗੋ ਸੁਣਿਆ ਹੱਥ ਖੜੇ ਗਏ ਹੋਏ ਉਹ ਮਾਸਟਰ ਤਾਰਾ ਸਿੰਘ ਜਿਹਨੂੰ ਆਪਾਂ ਆਗੂ ਬਣਾ ਕੇ ਭੇਜਿਆ ਇਹ ਠੀਕ ਹੈ ਉੱਥੇ ਜਾ ਕੇ ਮਾਊਂਟ ਬੈਟਨ ਨੇ ਕੀ ਕਿਹਾ ਅਸੀਂ 150 ਸਾਲ ਇਸ ਮੁਲਕ ਤੇ ਰਾਜ ਕੀਤਾ ਤਾਰਾ ਸਿੰਘ ਆਪਣਾ ਪੰਜਾਬੀ ਸੂਬਾ ਅੱਗ ਲੈ ਇਹ ਗੱਲ ਠੀਕ ਹੈ ਬਜ਼ੁਰਗ ਦੱਸੋ ਇਹ ਗੱਲ ਠੀਕ ਹੈ ਆਪਾਂ ਪੰਜਾਬੀ ਸੂਬਾ ਅੱਗ ਲੈਣਾ ਠੀਕ ਹੈ ਜੀ ਰਾਤ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਆਉਂਦਾ ਹੈ ਆਪਣਾ ਤਾਂ 9 ਮਾਸ ਦਾ ਰਿਸ਼ਤਾ ਹੈ ਆਪਾਂ ਤਾਂ ਇੱਕ ਮਾਂ ਦੀ ਢਿੱਡ ਚੋਂ ਪੈਦਾ ਹੋਏ ਆ ਉਹਦੀ ਗੋਦੀ ਚ ਬੈਠਾ ਗੱਲ ਕਰਦਾ ਮਾਸਟਰ ਤਾਰਾ ਸਿੰਘ ਔਰ ਸਵੇਰ ਮਾਊਂਟ ਬੈਟਨ ਜਾ ਕੇ ਕਹਿੰਦਾ ਨਹੀਂ ਜਿਸ ਤੱਕ ਇਕੱਠੇ ਰਹਿਣਾ ਇਹ ਰਿਕਾਰਡਿਡ ਸਟੇਟਮੈਂਟ ਤਾਂ ਮੇਰੇ ਕੋਲ ਪਈਆਂ ਨੇ ਮਾਊਂਟ ਬੈਟਨ ਨੇ ਫੇਰ ਕਿਹਾ ਪੰਜਾਬੀ ਸੂਬਾ ਲੈਣਾ ਹਰਿਆਣੇ ਤੋਂ ਦਿੱਲੀ ਤੋਂ ਲੈ ਕੇ ਹਿਮਾਚਲ ਸਭ ਮਿਲਦਾ ਸੀ ਸਾਈਨ ਕਰਾਇਆ ਸੀ ਇਕੱਠੇ ਰਹਿਣਾ ਹੋਰ ਦੱਸੋ ਇਹ ਸਾਡੇ ਵੱਟ ਵਡੇਰਿਆਂ ਦੀ ਗੱਲ ਹੈ ਫੇਰ ਗੱਲ ਆ ਗਈ ਇੱਥੇ ਜੱਟ ਕੋਲ 100 ਕਿੱਲੇ ਪੈਲੀ 200 ਕਿੱਲੇ ਪੈਲੀ 500 ਕਿੱਲੇ ਪੈਲੀ ਬਿੱਲ ਕੀ ਪਾਸ ਹੋਇਆ ਤੇ ਜੱਟ ਕੋਲ ਸਿਰਫ 18 ਕਿੱਲੇ ਪੈਲੀ ਰਹੂਗੀ ਇਹ ਸੱਚ ਹੈ ਬਿਲਕੁਲ ਸੱਚ ਹੈ ਉਦੋਂ ਕੀ ਹੋਇਆ ਉਦੋਂ ਕਿਉਂ ਢੇਰੀ ਪਾ ਗਏ ਆਪਾਂ ਕਿਉਂ ਜਦੋਂ ਉੱਥੇ ਦੱਸਾਂ ਮੈਨੂੰ ਮੈਂ ਸਵਾਲ ਪੁੱਛਦਾ ਆਪਣੇ ਵੱਟ ਵਧੇਰੇ ਜਦ 18 ਕਿੱਲੇ ਜੱਟ ਕੋਲ ਰਹਿ ਗਏ ਸੀ ਸਾਰੀ ਬਾਕੀ ਜ਼ਮੀਨ ਯੂਪੀ ਵਿੱਚ ਮੇਰੇ ਬਜ਼ੁਰਗਾਂ ਕੋਲ 2400 ਏਕੜ ਜ਼ਮੀਨ ਸੀ ਸਾਰੀ ਜ਼ਮੀਨ ਚਲੀ ਗਈ ਤੁਹਾਡੇ ਸਾਰੀ ਮਿਲੀਆਂ ਜ਼ਮੀਨਾਂ ਚਲੀ ਗਈਆਂ ਰਹੀ ਖੇਤੀ ਦੀ ਗੱਲ ਜਿਹਨੇ ਕੀੜਾ ਨੂੰ ਰਾਇਆ ਉਹਨੂੰ ਕੀ ਪਤਾ ਕਣਕ ਕਿਵੇਂ ਬੀਜੀ ਗਈ ਔਰ ਜਿਹਨੇ ਧਾਨ ਨੂੰ ਬੀਜੇ ਉਹਨੂੰ ਕੀ ਪਤਾ ਧਾਨ ਬੀਜਣ ਦੀ ਤਕਲੀਫ ਕੀ ਹੁੰਦੀ ਹੈ ਆ ਗਏ ਜੀ ਪਲਾਓ ਖਾ ਲਓ ਜੀ ਹਾਂਜੀ ਜਿਹੜਾ ਪਲਾਓ ਬਣਾਈਏ ਤਰ੍ਹਾਂ ਤਰ੍ਹਾਂ ਦੇ ਪਲਾਓ ਬਣ ਰਹੇ ਜਿਹੜਾ ਧਾਨ ਬੀਜੇ ਜਾਂਦਾ ਜੱਟ ਨੂੰ ਪਤਾ ਕਿਸਾਨ ਨੂੰ ਪਤਾ ਉਹਦਾ ਦਰਦ ਹੈ ਉਹ ਮਹਿਸੂਸ ਹੋਣਾ ਚਾਹੀਦਾ ਮੇਰੀ ਮਾਂ ਮੈਨੂੰ ਪਿੱਛੇ ਪਾ ਕੇ ਪਿੱਠ ਚ ਬੰਨ ਕੇ ਪਰਨਾ 100-100 ਕਿੱਲਾ ਵਾਇਆ ਮੈਨੂੰ ਪਤਾ ਹੈ ਇਹ ਕਿਸਾਨ ਦਾ ਦਰਦ ਕੀ ਹੈ ਮੇਰੀ ਅਕਸਰ ਹੰਝ ਮਾਰੇ ਦੇ ਨਾਲ ਗੱਲ ਕਰਦੇ ਆ ਕਿ ਕਿਸਾਨ ਤੁਸੀਂ ਹੱਥ ਚਲਾ ਕੇ ਦੱਸੋ ਕਿ ਕਿੱਲਾ ਹੋ ਕੇ ਅੱਜ ਦੇ ਰੰਗ ਨੂੰ ਬੱਚੇ ਅੱਜ ਦੇ ਕਹਿੰਦੇ ਸੀ ਲੀਡਰ ਇਹਨੂੰ ਟਰੈਕਟਰ ਤੇ ਚੜਾ ਕੇ ਕਹੋ ਕਿ ਕਿੱਲਾ ਮੈਨੂੰ ਫਸਲ ਬੀਜ ਕੇ ਦਿਖਾਓ ਉਹਨੂੰ ਪਤਾ ਲੱਗੇ ਦਰਦ ਹੁੰਦਾ ਕੀ ਹੈ ਮਨਜੀਤਵਾਨ ਜੀ ਜੱਟ ਕਿਹਨੂੰ ਕਹਿੰਦੇ ਤੇ ਜ਼ਿੰਮੇਵਾਰ ਕਿਹਨੂੰ ਕਹਿੰਦੇ ਲੇਕਿਨ ਦੁੱਖ ਦੀ ਗੱਲ ਇਹ ਹੈ ਬੰਦਾ ਕਦੇ ਵੀ ਆਪਾਂ
ਪਰਾਏ ਤੋਂ ਨਹੀਂ ਮਰੇ। ਜੇ ਮੁਗਲ ਸੀ ਤਾਂ ਪਰਾਏ ਸੀ, ਜੇ ਅੰਗਰੇਜ਼ ਸੀ ਤਾਂ ਪਰਾਏ ਸੀ। ਅੱਜ ਜਿਨ੍ਹਾਂ ਪਿੱਛੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਪਿੱਛੇ ਵੱਧ ਵਡੇਰੇ ਚਲੇ ਹੈ, ਜਿਹਨੂੰ ਮਾਤਾ ਨੇ ਆਪਣੇ ਬੱਚਿਆਂ ਦੇ ਟੁਕੜੇ ਕਰਾ ਕੇ ਆਪਣੇ ਗਲਾਂ ਚ ਪਾ ਲਿਆ, ਮੈਂ ਪੁੱਛਣਾ ਚਾਹੁੰਦਾ ਉਹਨਾਂ ਬਜ਼ੁਰਗਾਂ ਨੂੰ, ਵੱਧ ਵਡੇਰਿਆਂ ਨੂੰ, ਉਹ ਕੈਸਾ ਬਾਪ ਹੈ ਤੂੰ ਕਿ ਤੇਰੇ ਬੱਚੇ ਭੁੱਖੇ ਸੌਂਦੇ ਆ, ਤੇਰੇ ਬੱਚਿਆਂ ਕੋਲ ਤਨ ਤੇ ਰੋਟੀ ਨੀ, ਖਾਣ ਨੂੰ ਮੂੰਹ ਚ ਰੋਟੀ ਨੀ, ਤਨ ਤੇ ਕੱਪੜਾ ਨੀ, ਪੈਰ ਚ ਜੁੱਤੀਆਂ ਨੀ, ਤੈਨੂੰ ਨੀਂਦ ਕਿਵੇਂ ਆਉਂਦੀ ਹੈ? ਮੈਂ ਬਾਪ ਨੂੰ ਮੈਂ ਪੁੱਛਣਾ ਚਾਹੁੰਦਾ, ਉਹ ਬਾਪ ਰਹਿਨਮਾ ਹੁੰਦਾ, ਸੀਐਮ ਹੋਵੇ, ਪ੍ਰਾਈਮ ਮਿਨਿਸਟਰ ਹੋਵੇ, ਉਹਦੇ ਬੱਚੇ ਦੇ ਭੁੱਖੇ ਸੌਂਦੇ ਆ ਤਾਂ ਬਾਪ ਨੂੰ ਨੀਂਦ ਨੀ ਆਇਆ ਕਰਦੀ, ਮੈਂ ਸਮਝਦਾ। ਲੇਕਿਨ ਅੱਜ ਸਾਡੇ ਵਿੱਚ ਵੱਡੀਆਂ ਕਿਹਨੇ ਪਾਈਆਂ? ਸਾਡੇ ਲੋਕਾਂ ਨੇ ਪਾਈਆਂ। ਮੈਂ ਨਾਮ ਨੀ ਲੈਣਾ ਕਿਸੇ ਦਾ। ਆ ਪੰਜ ਛੇ ਦਿਨ ਇੱਕ ਸਾਡੀ ਭਰਾ ਦੀ ਜੋ ਬੰਦਾ ਹੈ, ਬਕਵਾਸ ਉਹਨੇ ਬੜੀ ਕੀਤੀ ਹੈ, ਪਰ ਕੋਈ ਨੀ ਜਵਾਬ ਮੈਂ ਦੇਵਾਂਗਾ ਕਿਉਂਕਿ ਮੁੱਦਾ ਉਹ ਨਹੀਂ ਹੈ। ਮੁੱਦਾ ਇਹ ਕਿ ਦਿੱਤਾ ਮੁਖਤਾਰ ਨਾ ਉੱਥੇ ਜਾ ਕੇ ਦਿੱਖਦਾ, ਮੈਂ ਦੇਖੇ ਨੇ ਦਿੱਖਦੇ। ਅਹਿਮਦ ਸ਼ਾਹ ਅਬਦਾਲੀ 40-40 ਹਜ਼ਾਰ ਜਨਾਨੀਆਂ ਨੇ ਜਾ ਕੇ, ਅਹਿਮਦ ਸ਼ਾਹ ਅਬਦਾਲੀ ਦੇ ਬਾਜ਼ਾਰ ਚ ਟਕੇ ਟਕੇ ਸਿਰ ਜਨਾਨੀਆਂ ਵਿਕਦੀਆਂ ਸੀ। ਪਹਿਲਾਂ ਠੀਕ ਹੈ, ਪਤਾ ਗੱਲ, ਪਤਾ ਗੱਲ ਦਾ ਟਕੇ ਟਕੇ ਸਿਰ ਵਿਕਦੀਆਂ ਸੀ। ਇੱਥੋਂ ਦੇ ਲੀਡਰ ਇੱਥੋਂ ਜਿੱਤ ਕੇ ਦਿੱਲੀ ਦੇ ਦਰਬਾਰ ਚ ਟਕੇ ਟਕੇ ਸਿਰ ਵਿਕਦੇ ਆ। ਬੋਲੀ ਕੀ ਲੱਗਦੀ ਹੈ? ਮੇਰੀ ਦੇਖੀ ਵੀ ਗੱਲ ਨਾ ਸੁਣੀ ਵੀ, ਮੈਂ CWC ਦੀ ਮੀਟਿੰਗ 10 ਵਾਰੀ ਜ਼ਿੰਦਗੀ ਅਟੈਂਡ ਕੀਤੀ ਹੈ। 5 ਲੱਖ, 15 ਲੱਖ, 5 ਕਰੋੜ, 10 ਕਰੋੜ ਤੇਰੀ ਕੀਮਤ ਗਿਆ ਹੈ ਮੁੱਲ ਲਾਚਿਕ। ਉੱਥੇ ਜਾ ਕੇ ਪੈਰੀ ਪੈਂਦੇ ਨੇ, ਮੱਥੇ ਟੇਕਦੇ ਨੇ, ਰਾਤ ਨੂੰ ਸ਼ਰਾਬਾਂ ਪੀਂਦੇ ਨੇ। ਔਰ ਗੱਲ ਪਤਾ ਕੀ ਹੁੰਦੀ? ਛੱਡੋ ਪਰੇ, ਮੁੱਦੇ ਦੀ ਗੱਲ ਹੀ ਨਹੀਂ। ਜਿਸ ਇਨਸਾਨ ਨੂੰ ਵਿਕਣ ਦੀ ਆਦਤ ਪੈ ਜਾਏ, ਉਹ ਕੌਮ ਦਾ ਭਲਾ ਕੀ ਕਰੇ? ਹੁਣ ਗੱਲ ਚੱਲੀ ਸੀ ਬੱਚਿਆਂ ਦੀ, ਪੰਜਾਬ ਚ ਕਿੰਨੇ ਬੰਦੇ ਬੈਠੇ ਜਿਹਨਾਂ ਨੇ ਆਪਣੇ ਬੱਚੇ ਬਾਹਰ ਸੈੱਟ ਕਰਤੇ। ਪਿਛਲੇ 75 ਸਾਲ ਤੋਂ ਪੰਜਾਬ ਦੇ ਸਾਰੇ ਬੰਦੇ, ਕੋਈ ਕੈਨੇਡਾ, ਅਮਰੀਕਾ, ਅੱਜ ਵੀ ਤਿਆਰ ਹੋਏ, ਇੰਗਲੈਂਡ, ਜਿਹੜਾ ਬੰਦਾ ਆਪਣਾ ਘਰ ਛੱਡੇ, ਆਪਣੀ ਮਾਂ ਦੀ ਬੁੱਕਲ ਛੱਡੇ, ਉਸ ਮਾਂ ਦੀ ਲੋਹ ਮੰਗਿਆ ਕਰ ਦਿੰਦੇ, ਉਸ ਘਰ ਦੇ ਵਿੱਚ ਕਬੂਤਰ ਉਹਨੇ ਪਾਣੇ। ਯਾਦ ਰੱਖਿਓ, ਪੰਜਾਬ ਨੂੰ ਨੰਗਾ ਅਸੀਂ ਕੀਤਾ, ਤੁਸੀਂ ਕੀਤਾ, ਤੇ ਜਿਹੜੇ ਬਾਹਰ ਗਏ ਨੇ ਉਹਨਾਂ ਨੇ ਕੀਤਾ। ਅੱਜ ਮੈਂ ਪੁੱਛਦਾ, ਮੇਰੀ ਲੋਕਾਂ ਨੇ ਸਾਰੇ ਇਹਨਾਂ ਨੂੰ ਜੇ ਜੁੜਤ ਆਓ, ਸਾਰੇ ਇਕੱਠੇ ਹੋ ਕੇ ਆਓ, ਮੈਨੂੰ ਸਾਰੇ ਫੋਨ ਕਰਦੇ, ਭਾਜੀ ਕੀ ਚਾਹੀਦਾ? ਮੈਂ ਕੁਛ ਨੀ ਚਾਹੀਦਾ, ਤੁਹਾਡਾ ਖੂਨ ਚਾਹੀਦਾ, ਤੁਹਾਡਾ ਸਿਰ ਚਾਹੀਦਾ, ਦੇਣਾ ਆ ਗਿਆ। ਯਾਦ ਰੱਖਿਓ, ਬਿੱਲ ਲਈਓ, ਇਹਨਾਂ ਦੇ ਬਿੱਲ ਨੂੰ ਵਾਪਸ ਲੈਣਾ। ਇਹ ਵੀ ਔਰੰਗਜ਼ੇਬ ਦੀ ਔਲਾਦ ਨੇ, ਅਹੋਪੀਆਂ ਬੇਲੀਆਂ ਬੋਲੀਆਂ, ਮਰਨਾ ਪੈਣਾ। ਪੰਜਾਬ ਦੀ ਧਰਤੀ ਤੇ ਤੁਪਕਾ ਤੁਪਕਾ ਪੰਜਾਬੀਆਂ ਦਾ ਡਰਾਮਾ ਫੇਰ ਜਾ ਕੇ ਜ਼ਿੰਦਗੀ ਦੇ ਵਿੱਚ ਇੱਥੇ ਠੱਕ ਪੈਣੀ ਹੈ। ਰੱਬ ਕਰੇ ਐਸਾ ਮੌਕਾ ਆਵੇ, ਐਸਾ ਮੌਕਾ ਆਵੇ। ਮੈਂ ਬਾਬਾ ਜੀ ਦੇ ਚਰਨਾਂ ਤੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮਹਾਰਾਜ, ਮੇਰੀ ਜ਼ਿੰਦਗੀ ਐਸੀ ਲਿਖੀ, ਐਸੀ ਜ਼ਿੰਦਗੀ ਮੇਰੀ ਲਿਖੀ ਕਾਲ ਪੁਰਖ, ਤੇ ਮੈਂ ਪੰਜਾਬ ਦੇ ਇੱਕ ਇੱਕ ਜੀ ਦੇ ਪੈਰਾਂ ਵਿੱਚ ਮੇਰੇ ਖੂਨ ਦਾ ਕਤਰਾ ਕਰੇ ਤੇ ਮੇਰੀ ਭੌਣ ਵੱਧ ਗਏ ਪੰਜਾਬ ਦੇ ਵਿੱਚ, ਉੱਥੇ ਪੂਜਾ ਦੇ ਪੈਰਾਂ 'ਚ ਪਈ ਹੋਵੇ, ਇਸ ਤਰ੍ਹਾਂ ਹੋਊ ਤਾਂ ਮੈਂ ਸਮਝੂਗਾ ਮੈਂ ਪੰਜਾਬ ਵਾਸਤੇ ਕੁਛ ਕੀਤਾ। ਨਾ ਮੈਂ ਲੀਡਰ, ਨਾ ਮੈਂ ਤੇਰੇ ਚਾਹੀਦੀ, ਨਾ ਮੈਂ ਕਿਸੇ ਪਾਰਟੀ ਨੂੰ ਚਾਹੁੰਦਾ। ਮੈਂ ਸਿਰਫ ਟਾਲਾ ਸਾਹਿਬ ਗਿਆ ਸੀ, ਬਾਬਾ ਦਰਸ਼ਨ ਸਿੰਘ ਜੀ ਬੈਠੇ ਸੀ, ਮੈਂ ਕਿਹਾ ਮਹਾਰਾਜ ਬਹੁਤ ਹੋ ਗਈ, ਹੁਣ ਬਹੁਤ ਕਰ ਲਿਆ, ਬਹੁਤ ਦੁਨੀਆਦਾਰੀ ਦੇਖ ਲਈ, ਆਪਣੇ ਦੇਖ ਲਏ, ਬੱਚੇ ਦੇਖ ਲਏ, ਪਰਿਵਾਰ ਦੇਖ ਲਿਆ, ਸਭ ਝੂਠ, ਝੂਠੋ ਝੂਠ ਹੈ ਤੇ ਕੁਛ ਨੀ। ਮੈਂ ਕਿਹਾ ਮੇਰੀ ਤਮੰਨਾ ਹੈ ਬਾਬਾ ਜੀ, ਮੇਰੀ ਮੌਤ ਹੋਵੇ ਤਾਂ ਮੇਰੀ ਦੇਹ ਨੂੰ ਪਹਿਲਾਂ ਸਾਹਿਬ ਲਿਆ ਕੇ 5 ਸਿੰਘ ਦਾਗ ਲਾ ਦੇਣ। ਉਹਨੇ ਘੁੱਟ ਕੇ ਮੈਨੂੰ ਚੱਪੀ ਪਾ ਲਈ, ਉਹਦਾ ਅੰਦੋਲਨ ਦੀ ਕੋਈ ਗੱਲ ਨੀ ਚੱਲੀ। ਉਹ ਕਹਿਣ ਲੱਗੇ ਬੇਟਾ, ਅਜੇ ਗੁਰੂ ਘਰ ਚ ਤੇ ਤੂੰ ਬਹੁਤ ਸੇਵਾਵਾਂ ਲੈਣੀ, ਅਜੇ ਤੂੰ ਪਿਛੜਿਆਂ ਨੂੰ ਜੋੜਨਾ, ਇਹੋ ਜਿਹੀ ਗੱਲ ਨੀ ਕਰਨੀ। ਮੈਂ ਕਿਹਾ ਤੂੰ ਬਾਬਾ ਜੀ ਇੱਕ ਗੱਲ ਜ਼ਰੂਰ ਦਿਓ, ਵਰ ਦਿਓ, ਜੇ ਗੱਲ ਬਹੁਤ ਵੱਧ ਗਈ ਰੱਬ ਕੋਲ ਠੀਕ ਹੋ ਜੇ, ਮੇਰੇ ਕਿਸਾਨਾਂ ਦਾ ਹੱਕ, ਮੇਰੇ ਵੱਡਿਆਂ ਨੂੰ, ਭੈਣ ਭਰਾਵਾਂ ਨੂੰ, ਮੇਰੀ ਧੀਆਂ ਭੈਣਾਂ ਨੂੰ ਮਿਲ ਜੇ, ਸ਼ਾਇਦ ਮੈਂ ਨੀਂਦ ਆ ਜਾਊਗੀ।
ਪਰ ਜੇ ਕਦੇ ਕਿਤੇ ਸ਼ਹੀਦੀ ਤੇ ਗੱਲ ਮੁੱਕਣੀ ਹੈ ਤਾਂ ਮੈਂ ਵੀ ਚਾਹੁੰਦਾ ਕਿ ਮੈਂ ਆਪਣੇ ਕਿਸਾਨਾਂ ਲਈ ਪੰਜਾਬ ਦੀ ਧਰਤੀ ਮਾਂ ਲਈ ਪਹਿਲਾ ਸ਼ਹੀਦ ਕਹਾਵਾਂ ਮੇਰਾ ਵੀ ਸਿਰ ਵੱਢ ਕੇ ਦਿੱਤਾ ਹੋਵੇ ਤਾਂ ਮਜ਼ਾ ਵੀ ਜ਼ਿੰਦਗੀ ਦਾ ਕੋਈ ਮਜ਼ਾ ਨਹੀਂ। ਔਰ ਇੱਕ ਗੱਲ ਹੋਰ ਸੁਣ ਲਿਓ, ਜਿੱਦਣ ਗੋਲੀਆਂ ਚੱਲੀਆਂ ਪਹਿਲਾਂ ਤਾਂ ਬਹੁਤ ਕਰਦੇ ਸਾਰੇ ਇਹ ਹੋਇਆ ਉਹ ਦਿਲ ਭੱਜੇ ਹੋਣਾ ਜੀ, ਜਿਹੜਾ ਭੱਜੇ ਉਹਨੂੰ ਆਪਣੀ ਚੰਗੀ ਮਾਂ ਦੀ ਕਸਮ, ਜਿਹੜਾ ਭੱਜੇ ਉਹਨੂੰ ਧਰਤੀ ਮਾਂ ਪੰਜਾਬ ਦੀ ਕਸਮ। ਆ ਧੀਆਂ ਭੈਣਾਂ ਬੈਠੀਆਂ ਤੈਨੂੰ ਕਸਮ ਹੈ ਇੱਕ ਚਕੋਰੀ ਖਾਵਾਂਗੇ, ਤੂੰ ਇੱਕ ਵਾਰੀ ਤਾਂ ਕੇ ਦੇ ਮੇਰਾ ਤੈਨੂੰ ਚੈਲੰਜ ਹੈ ਜਾਂ ਆਪ ਸੀ ਤੈਨੂੰ ਦੱਸੀਏ ਪੰਜਾਬ ਹੈ ਕੀ ਤੇ ਪੰਜਾਬ ਹੁੰਦਾ ਕੀ ਹੈ। ਯਾਦ ਰੱਖਿਓ ਮੈਂ ਕਰ ਕਹਿ ਕੇ ਚੱਲੇ ਫਕੀਰ ਆਦਮੀ, ਮੈਨੂੰ ਕਿਸੇ ਦੀ ਲੋੜ ਨਹੀਂ, ਤੁਹਾਡਾ ਪਿਆਰ ਚਾਹੀਦਾ, ਤੁਸੀਂ ਮੈਨੂੰ ਬੇਇੰਤਹਾ ਪਿਆਰ ਦਿੱਤਾ, ਇੰਨੀ ਅਰਦਾਸ ਹੈ ਮੇਰੀ ਇਕੱਠੇ ਹੋ ਕੇ ਰਹੋ। ਬੜਿਆਂ ਨੇ ਆਉਣਾ, ਬੜਿਆਂ ਨੇ ਝੂਠ ਬੋਲਣਾ, ਬੜੇ ਨੇ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰਨੀ ਹੈ, ਪਰ ਜੇ ਹੁਣ ਆਪਾਂ ਨਾਲ ਇਕੱਠੇ ਰਹੇ ਤੇ ਫਿਰ ਪੰਜਾਬ ਹਜੂ ਅੱਜ ਬਿਜੂ ਦਾ। ਯਾਦ ਰੱਖਿਓ ਵੱਡ ਵਡੇਰੇ ਗੁਰੂ ਪੀਰ ਤੁਹਾਨੂੰ ਕਦੇ ਲਾਫ ਨਹੀਂ ਕਰਨਗੇ ਤੇ ਤੁਸੀਂ ਵੱਡ ਵਡੇਰਿਆਂ ਦੀ ਪੱਗ ਰੋੜਤੀ। ਇਸ ਕਰਕੇ ਮੇਰੀ ਬੇਨਤੀ ਹੈ ਚੜ੍ਹਦੀ ਕਲਾ ਚ ਰਹੋ ਜੇ ਕੋਈ ਗੱਲ ਨਹੀਂ, ਲੱਖ ਮਾਰ ਲੈਣਗੇ, ਦੋ ਲੱਖ ਮਾਰ ਲੈਣਗੇ, ਤਿੰਨ ਲੱਖ ਮਾਰ ਲੈਣਗੇ, ਜਿੱਥੇ ਜਿੱਥੇ ਖੂਨ ਡੁੱਲੂਗਾ ਉੱਥੇ ਉੱਥੇ 10 ਸ਼ਹੀਦ ਹੋਰ ਪੈਦਾ ਹੋਣਗੇ, ਜਿੱਥੇ ਜਿੱਥੇ ਪੰਜਾਬ ਦੇ ਬੱਚਿਆਂ ਦਾ, ਪੰਜਾਬ ਦੇ ਬਜ਼ੁਰਗਾਂ ਦਾ, ਪੰਜਾਬ ਦੀ ਜਵਾਨੀ ਦਾ ਖੂਨ ਡੁੱਲੂਗਾ ਉੱਥੇ ਗੁਰੂ ਸਾਹਿਬ ਆਪਣੇ ਅਕਾਲ ਪੁਰਖ ਮਹਾਰਾਜ ਦੀ ਦਰਗਾਹ ਚ ਇਹੋ ਜਿਹੇ ਜਰਨੈਲ ਭੇਜਣਗੇ ਕਿਸੇ ਪੰਜਾਬ ਦੀ ਧਰਤੀ ਨੂੰ ਆ ਕੇ ਸ਼ਾਂਤੀ ਮਿਲੂਗੀ। ਸੋ ਮੇਰੀ ਬੇਨਤੀ ਹੈ ਤਕੜੇ ਰਹੋ, ਗੱਲ ਇੰਨੀ ਕਰਿਆ ਕਰੋ ਜਿਵੇਂ ਪੁੱਜੇ, ਲੜਕਾਰਾ ਉਹਨੇ ਮਰਿਆ ਕਰੋ ਜਿਵੇਂ ਜੋਗਾ ਬੰਦਾ ਹੋਵੇ। ਰੱਬ ਕਰੇ ਮੇਰੀ ਵੀ ਉਮਰ ਤੁਹਾਨੂੰ ਲੱਗ ਜੇ, ਸਾਰੇ ਜਹਾਂ ਦੀ ਤੁਹਾਨੂੰ ਉਮਰ ਲੱਗ ਜੇ। ਤੁਸੀਂ ਕਿਸਾਨ ਲੋਕ ਤੁਹਾਡੇ ਚਰਨਾਂ ਨੂੰ ਪ੍ਰਣਾਮ ਹੈ, ਮੈਂ ਤਾਂ ਮੈਂ ਜੋਗਾ ਹੀ ਹੈ ਨੀ, ਤੁਹਾਡੇ ਸਾਰੇ ਦੇ ਪੈਰੀ ਹੱਥ ਲਾ ਕੇ ਇਜਾਜ਼ਤ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।